ਇਹ ਭੈਣ ਵੀਡੀਓ ਤੁਸੀਂ ਅਗਰ ਐਂਡ ਤੱਕ ਵੇਖੋ ਨਾ ਤਾਂ ਤੁਹਾਨੂੰ ਸਮਝ ਲੱਗੇ ਕਿ ਇਹਨੇ ਕਿਸ ਤਰ੍ਹਾਂ ਪਾਇਆ ਹੈ। ਇਹਨੇ ਵੇਖੋ ਮੇਰੇ ਖਿਆਲ ਰਾਤ ਦਾ ਟਾਈਮ 9 ਵਜੇ 9-10 ਵਜੇ ਦਾ ਟਾਈਮ ਹੈ ਤੇ ਇਹ ਵੇਖੋ ਕਰਵਾਈ ਉਹਨੇ ਇੰਜ ਕਰਕੇ ਉਹਨੇ ਲੱਤ ਨਾਲ ਖੋਲਿਆ ਤੇ ਵੇਖੋ ਅੱਗੇ ਜਾ ਕੇ ਕਰਦਾ ਕੀ ਉਹਨੇ मोटरसाइकिल खोली है ਉਹਨੇ ਅੱਗੇ ਜਾ ਕੇ ਵੇਖੋ करता ਕੀ 2023 के साल में आप अपने लिए कुछ करें, कोई कारोबार करें और अगर 35 से 40 हज़ार में कारोबार करना चाहते हैं तो हमारी वेबसाइट को फॉलो करें और हमारे पेज को लाइक करें।